ਕਿ ਮੇਰਾ ਬੱਚਾ ਆਤਮਾ ਵਿੱਚ ਪ੍ਰੋਗਰਾਮ ਕਰਦਾ ਸੀਗਾ ਰਾਧਾ ਕ੍ਰਿਸ਼ਨ ਦਾ ਰੋਲ ਕਰਦਾ ਸੀਗਾ ਜਿਵੇਂ ਜਗਰਾਤੇ ਹੁੰਦੇ ਹਨ ਤੇ ਮੁੜ ਕੇ ਉਸ ਤੋਂ ਬਾਅਦ ਇਹਨਾਂ ਦਾ ਇਹਨਾਂ ਨੂੰ ਬਾਬੇ ਮਿਲੇ ਸੋਨੀਆ ਬਾਬਾ ਮਿਲਿਆ ਇਹਨੂੰ ਬੱਚੇ ਨੂੰ ਕਹਿਣ ਲੱਗਾ ਕਿ ਚਲੋ ਤੂੰ ਪ੍ਰੋਗਰਾਮ ਕਰਨਾ ਸਾਡੇ ਨਾਲ ਵੀ ਪ੍ਰੋਗਰਾਮ ਕਰਿਆ ਕਰ ਇਹਨੂੰ 150 ਦਾ ਜੋ ਵੀ ਕੋਈ ਲਾਲਚ ਦਿੱਤਾ ਤੇ ਮੇਰਾ ਬੱਚਾ ਇਹਨਾਂ ਦੇ ਪਿੱਛੇ ਲੱਗ ਗਿਆ ਇਹ ਮੁੜ ਕੇ ਬਾਬੇ ਇਹ ਇਹਨਾਂ ਦੇ ਕੋਲ ਲੱਗਾ ਪਿਆ ਰਹਿਣ ਉਹਨਾਂ ਦੇ ਨਾਲ ਜਦੋਂ ਇਹਨਾਂ ਕੋਲ ਕੰਮ ਕੁੰਮ ਕਰਾਉਂਦਾ ਰਿਹਾ ਅਸੀਂ ਬੱਚੇ ਨਾਲ ਗੱਲਬਾਤ ਕਰਦੇ ਰਹੇ ਹਾਂ ਬੱਚਾ ਸਾਡੇ ਨਾਲ ਖੁੱਲ੍ਹ ਕੇ ਗੱਲ ਨਹੀਂ ਕਰ ਸਕਦਾ ਅਸੀਂ ਜਦੋਂ ਵੀ ਕਹਿੰਦੇ ਕਿ ਤੂੰ ਖੁੱਲ੍ਹ ਕੇ ਗੱਲ ਕਰ ਜੇ ਕਿਤੇ ਕੋਈ ਪ੍ਰੈਸਰ ਆ ਚਾਹੇ ਕਿਸ ਤਰ੍ਹਾਂ ਕਹਿੰਦੇ ਨਹੀਂ ਮੰਮਾ ਕੋਈ ਮਤਲਬ ਇਹੋ ਜਿਹੀ ਕੋਈ ਗੱਲ ਨਹੀਂ ਆ ਕਹਿੰਦਾ ਲਾਗੇ ਸਾਰੇ ਮੈਂ ਤੁਹਾਡੇ ਨਾਲ ਕੀ ਗੱਲ ਕਰਾਂ ਜਦੋਂ ਇਸ ਬੱਚੇ ਦੇ ਨਾਲ ਕੀ ਹੋਇਆ ਕਿ ਮੁੜ ਕੇ ਇਹਨੂੰ ਲੈ ਜਾਂਦੇ ਰਹੇ ਆ ਭਾਂਡੇ ਭੁੰਡੇ ਮਜਾਣ ਵਾਸਤੇ ਇਹਨੂੰ ਲਾਲਚ ਪਾਇਆ ਪੈਸੇ ਦਾ ਜਦੋਂ ਇਹ ਨਹੀਂ ਵੀ ਹੁੰਦੇ ਸੀ ਬੱਚੇ ਇਹਨਾਂ ਦਾ ਕੋਈ ਨਹੀਂ ਕੋਈ ਘਰ ਕੋਈ ਬਾਬਾ ਹੁੰਦਾ ਸੀ ਇਹਨੂੰ ਮੇਰੇ ਬੱਚੇ ਨੂੰ ਸੂਟ ਪਵਾ ਕੇ ਵੀ ਲੈ ਜਾਂਦੇ ਰਹੇ ਪਰ ਸਾਨੂੰ ਇਸ ਚੀਜ਼ ਦਾ ਨਹੀਂ ਪਤਾ ਕਿ ਮੇਰੇ ਬੱਚੇ ਨਾਲ ਕੀ ਵਾਪਰਿਆ ਮਤਲਬ ਇਹਨਾਂ ਨੇ ਕੀ ਕਰਨਾ ਕੀ ਨਹੀਂ ਮੇਰੇ ਬੱਚੇ ਨਾਲ ਘਟਨਾ ਵਾਪਰੀ ਹੈ ਕਿ ਮੇਰਾ ਬੱਚਾ ਆਤਮਾ ਵਿੱਚ ਪ੍ਰੋਗਰਾਮ ਕਰਦਾ ਸੀਗਾ ਰਾਧਾ ਕ੍ਰਿਸ਼ਨ ਦਾ ਰੋਲ ਕਰਦਾ ਸੀਗਾ ਜਿਵੇਂ ਜਗਰਾਤੇ ਹੁੰਦੇ ਸੀ ਤੇ ਮੁੜ ਕੇ ਉਸ ਤੋਂ ਬਾਅਦ ਇਹਨਾਂ ਦਾ ਇਹਨਾਂ ਨੂੰ ਬਾਬੇ ਮਿਲੇ ਸੋਨੀਆ ਬਾਬਾ ਮਿਲਿਆ ਤੇ ਇਹਨੂੰ ਬੱਚੇ ਨੂੰ ਕਹਿਣ ਲੱਗਾ ਕਿ ਚਲੋ ਤੂੰ ਪ੍ਰੋਗਰਾਮ ਕਰਨਾ ਸਾਡੇ ਨਾਲ ਵੀ ਪ੍ਰੋਗਰਾਮ ਕਰਿਆ ਕਰ ਇਹਨੂੰ 150 ਦਾ ਜੋ ਵੀ ਕੋਈ ਲਾਲਚ ਦਿੱਤਾ ਤੇ ਮੇਰਾ ਬੱਚਾ ਇਹਨਾਂ ਦੇ ਪਿੱਛੇ ਲੱਗ ਗਿਆ ਇਹ ਮੁੜ ਕੇ ਬਾਬੇ ਇਹ ਇਹਨਾਂ ਦੇ ਕੋਲ ਲੱਗਾ ਪਿਆ ਰਹਿਣ ਉਹਨਾਂ ਦੇ ਨਾਲ ਜਦੋਂ ਇਹਨਾਂ ਕੋਲ ਕੰਮ ਕੁੰਮ ਕਰਾਉਂਦਾ ਰਿਹਾ ਅਸੀਂ ਬੱਚੇ ਨਾਲ ਗੱਲਬਾਤ ਕਰਦੇ ਰਹੇ ਹਾਂ ਬੱਚਾ ਸਾਡੇ ਨਾਲ ਖੁੱਲ੍ਹ ਕੇ ਗੱਲ ਨਹੀਂ ਕਰ ਸਕਦਾ ਅਸੀਂ ਜਦੋਂ ਵੀ ਕਹਿੰਦੇ ਕਿ ਤੂੰ ਖੁੱਲ੍ਹ ਕੇ ਗੱਲ ਕਰ ਜੇ ਤੇਰੇ 'ਤੇ ਕੋਈ ਪ੍ਰੈਸਰ ਆ ਚਾਹੇ ਕਿਸ ਤਰ੍ਹਾਂ ਕਹਿੰਦੇ ਨਹੀਂ ਮੰਮਾ ਕੋਈ ਮਤਲਬ ਇਹੋ ਜਿਹੀ ਕੋਈ ਗੱਲ ਨਹੀਂ ਆ ਕਹਿੰਦਾ ਲਾਗੇ ਸਾਰੇ ਮੈਂ ਤੁਹਾਡੇ ਨਾਲ ਕੀ ਗੱਲ ਕਰਾਂ ਜਦੋਂ ਇਸ ਬੱਚੇ ਦੇ ਨਾਲ ਕੀ ਹੋਇਆ ਕਿ ਮੁੜ ਕੇ ਇਹਨੂੰ ਲੈ ਜਾਂਦੇ ਰਹੇ ਆ ਭਾਂਡੇ ਭੁੰਡੇ ਮਜਾਣ ਵਾਸਤੇ ਇਹਨੂੰ ਲਾਲਚ ਪਾਇਆ ਪੈਸੇ ਦਾ ਜਦੋਂ ਇਹ ਨਹੀਂ ਵੀ ਹੁੰਦੇ ਸੀ ਬੱਚੇ ਇਹਨਾਂ ਦਾ ਕੋਈ ਨਹੀਂ ਕੋਈ ਘਰ ਕੋਈ ਬਾਬਾ ਹੁੰਦਾ ਸੀ ਇਹਨੂੰ ਮੇਰੇ ਬੱਚੇ ਨੂੰ ਸੂਟ ਪਵਾ ਕੇ ਵੀ ਲੈ ਜਾਂਦੇ ਰਹੇ ਪਰ ਸਾਨੂੰ ਇਸ ਚੀਜ਼ ਦਾ ਨਹੀਂ ਪਤਾ ਕਿ ਮੇਰੇ ਬੱਚੇ ਨਾਲ ਕੀ ਮਤਲਬ ਇਹਨਾਂ ਨੇ ਕੀ ਕਰਨਾ ਕੀ ਨੇ ਮੁੜ ਕੇ ਇੱਕ ਦਿਨ ਹੋਇਆ ਕਿ ਮੈਂ ਨਾ ਫੋਨ ਲਾਵਾਂ ਇਹਨਾਂ ਨੂੰ ਤੇ ਮੈਨੂੰ ਰਾਤ ਨੀਂਦ ਨਹੀਂ ਆਉਣੀ ਮੈਂ ਕਹਿਣਾ ਵੀ ਮੇਰਾ ਬੱਚਾ ਪਤਾ ਨਹੀਂ ਕੀ ਗੱਲ ਮੈਨੂੰ ਨੀਂਦਰ ਨਹੀਂ ਪਈ ਮੇਰਾ ਘਰ ਵਾਲਾ ਕਹਿੰਦਾ ਤੂੰ ਤਾਂ ਜਾਣ ਕੇ ਟੈਨਸ਼ਨ ਲੈਂਦੀ ਰਹਿੰਦੀ ਕੁਛ ਨਹੀਂ ਸੌਂਦਾ ਮੈਂ ਕਿਹਾ ਨਹੀਂ ਪਤਾ ਨਹੀਂ ਮੈਨੂੰ ਇਸ ਤਰ੍ਹਾਂ ਲੱਗਦਾ ਜਿਸ ਤਰ੍ਹਾਂ ਨਾ ਕੁਛ ਹੋਣ ਵਾਲਾ ਆ ਕਹਿੰਦਾ ਚਲੋ ਕੋਈ ਗੱਲ ਨਹੀਂ ਤੂੰ ਸੌਂ ਜਾ ਆਰਾਮ ਨਾਲ ਮੁੜ ਕੇ 2-4 ਦਿਨ ਹੋਇਆ ਨਾ ਮੈਨੂੰ ਫੋਨ ਲਾਵਾਂ ਜਦੋਂ ਫੋਨ ਲਾਵਾਂ ਇਹਦਾ ਸੁੱਚ ਬੰਦ ਮੇਰੇ ਘਰ ਵਾਲੇ ਨੂੰ ਮੈਂ ਕਿਹਾ ਇਹਦਾ ਸੁੱਚ ਬੰਦ ਆਉਂਦਾ ਫੋਨ ਦਾ ਵੀ ਪਤਾ ਨਹੀਂ ਕੀ ਗੱਲ ਆ ਮੈਂ ਕਿਹਾ ਫੋਨ ਕਿਉਂ ਨਹੀਂ ਚੁੱਕਦਾ ਕਹਿੰਦਾ ਕੋਈ ਗੱਲ ਨਹੀਂ ਫੋਨ ਜਦੋਂ ਕਿਤੇ ਬਾਹਰ ਅੰਦਰ ਗਏ ਹੁੰਦੇ ਆ ਵੀ ਜਗਰਾਤਿਆਂ 'ਤੇ ਉਦੋਂ ਸੁੱਚ ਬੰਦ ਹੀ ਕਰ ਦਿੰਦੇ ਆ ਤੇ ਕੋਈ ਗੱਲ ਨਹੀਂ ਆਪੇ ਆ ਜਾਏਗਾ ਮੈਨੂੰ ਨਾ ਇਸ ਤਰ੍ਹਾਂ ਹੀ ਹੌਲੀ ਮਤਲਬ ਕਿਸੇ ਨੇ ਦੱਸਿਆ ਕਿ ਇਸ ਤਰ੍ਹਾਂ ਵੀ ਤੁਹਾਡਾ ਦੀਪਕ ਕਿੱਥੇ ਆ ਬੱਚਾ ਮੈਂ ਕਿਹਾ ਸਾਡਾ ਦੀਪਕ ਬੱਚਾ ਤਾਂ ਗਏ ਦਾ ਉਹ ਮਤਲਬ ਵੀ ਬਾਬਿਆਂ ਨਾਲ ਹੀ ਰਹਿੰਦਾ ਮੈਂ ਕਿਹਾ ਉਹ ਹੁਣ ਬਾਬੇ ਵੀ ਲੈ ਜਾਂਦੇ ਨਾਲ ਅਤੇ ਜਗਰਾਤਿਆਂ ਵਾਲੇ ਵੀ ਲੈ ਜਾਂਦੇ ਜਦੋਂ ਇਹਦਾ ਸੁੱਚ ਬੰਦ ਆਵੇ ਇਹਨੇ ਇਹਦੇ ਨਾਲ ਨਹੀਂ ਕੋਈ ਮੇਰੀ ਗੱਲਬਾਤ ਹੋਈ ਫਿਰ ਇੱਕ ਦਿਨ ਮੇਰਾ ਬੱਚਾ ਮੇਰੇ ਕੋਲ ਆਇਆ ਮੈਨੂੰ ਆ ਕੇ ਦੱਸਿਆ ਕਿ ਮੰਮਾ ਇਸ ਤਰ੍ਹਾਂ ਇਹਦੇ ਇਹ ਚੀਜ਼ਾਂ ਪੂਰੀਆਂ ਨੀਲੀਆਂ ਹੋਈਆਂ ਸੀ ਐਨ ਇਹਦੀਆਂ ਵੱਖੀਆਂ ਦੇ ਉੱਤੇ ਵੀ ਨੀਲ ਪਏ ਤੇ ਸਾਰਿਆਂ ਨੇ ਵੇਖੇ ਸੀ ਉਸ ਟਾਈਮ ਅਤੇ ਜਿਹੜੀ ਹਾਲਾਤ ਸੀ ਨਾ ਮੇਰੇ ਬੱਚੇ ਦੀ ਇਹਦੇ ਪੂਰੇ ਕੱਪੜੇ ਜਿਹੜੇ ਬਲੱਡ ਨਾਲ ਲਿਬੜੇ ਦੇ ਸੀ ਅਤੇ ਜਦੋਂ ਆਇਆ ਕਹਿੰਦਾ ਮੰਮਾ ਇਸ ਤਰ੍ਹਾਂ ਮੇਰੇ ਨਾਲ ਉਹਨਾਂ ਨੇ ਨਾ ਮੇਰਾ ਗੁਪਤੰਗ ਜਿਹੜਾ ਕਟਵਾ ਦਿੱਤਾ ਹੈਗਾ ਮੇਰੇ ਨਾਲ ਮੇਰੇ ਮਤਲਬ ਜਿਹੜੇ ਮੇਰੇ ਨਾਲ ਹੀ ਮੈਂ ਕਿਹਾ ਬੱਚੇ ਤੇਰੇ ਨਾਲ ਕਿਸ ਤਰ੍ਹਾਂ ਹੋਇਆ ਕਿੱਦਾਂ ਨਹੀਂ ਕਹਿੰਦੇ ਮੰਮਾ ਮੈਨੂੰ ਨਹੀਂ ਪਤਾ ਮੈਂ ਕਿਹਾ ਜੇ ਮਤਲਬ ਦੱਸ ਦੇ ਜੇ ਕੋਈ ਤੇਰੇ ਮਨ ਦੀ ਗੱਲ ਹੈਗੀ ਆ ਕਹਿੰਦੇ ਨਹੀਂ ਮੰਮਾ ਮੇਰੇ ਨਾਲ ਇੱਦਾਂ ਖੜਿਆ ਉਹਨਾਂ ਨੇ ਮੈਨੂੰ ਇਨਸਾਫ ਇਹ ਚਾਹੀਦਾ ਕਿ ਜੇ ਅੱਜ ਮੇਰੇ ਬੱਚੇ ਨਾਲ ਹੋਇਆ ਕੱਲ੍ਹ ਨੂੰ ਹੋਰ ਕਿਸੇ ਬੱਚੇ ਦਾ ਨਾਲ ਕਿਉਂਕਿ ਇਸ ਬੱਚੇ ਨੂੰ ਮੈਂ ਕੱਲ੍ਹ ਨੂੰ ਵਿਆਹਣਾ ਸੀ ਜਿਹਦੇ ਨਾਲ ਮੇਰੇ ਬੱਚੇ ਦਾ ਸੰਸਾਰ ਚੱਲਣਾ ਸੀ ਬੱਚੇ ਹੋਣੇ ਸੀ ਕਿਉਂਕਿ ਮੈਂ ਵੀ ਚਾਹੁੰਦੀ ਸੀ ਕਿ ਮੈਨੂੰ ਵੀ ਕੋਈ ਦਾਦੀ ਕਹਿਣ ਵਾਲਾ ਬਣੇ ਕੋਈ ਕੋਈ ਮਤਲਬ ਮਾਂ ਦੀ ਵੀ ਹੈਗੀ ਆ ਪਰ ਇਹ ਕਿ ਅੱਜ ਮੇਰੇ ਬੱਚੇ ਨਾਲ ਹੋਏ ਕੱਲ੍ਹ ਹੋਰ ਕਿਸੇ ਬੱਚੇ ਨਾਲ ਨਾ ਹੋਏ ਅਤੇ ਇਹਨਾਂ ਖਿਲਾਫ ਜਿੰਨੀ ਕਾਰਵਾਈ ਕੀਤੀ ਜਾਂਦੀ ਆ ਉਨੀ ਕੀਤੀ ਕਰੋ ਤੁਸੀਂ ਬਸ ਅਰੀਟਾ ਪਤਨੀ ਵਿਜੇ ਕੁਮਾਰ ਮਿਸ਼ਨ ਕੰਪਾਊਂਡ ਗੁਰਦਾਸਪੁਰ ਉਹਦਾ ਲੜਕਾ ਸੀ ਦੀਪਕ ਕੁਮਾਰ ਉਹਨੇ ਕਿਹਾ ਦੱਸਿਆ ਮਾਨਯੋਗ SSP ਸਾਹਿਬ ਨੂੰ ਦਰਖਾਸਤ ਦਿੱਤੀ ਕਿ ਮੇਰਾ ਜਿਹੜਾ ਲੜਕਾ ਵਾ ਸੋਨੀਆ ਕਿੰਨਰ ਜੋ ਬਹਾਦਰ ਸ਼ਾਹਰਾ ਰਹਿੰਦੀ ਉਹਦੇ ਕੋਲ ਕੰਮ ਕਰਦਾ ਸੀ ਅਤੇ 20-25 ਦਿਨ ਤੋਂ ਇਹਦਾ ਕੋਈ ਫੋਨ ਵੀ ਨਹੀਂ ਆਇਆ ਫੋਨ ਵੀ ਬੰਦ ਹੀ ਨਾ ਹੀ ਘਰ ਆਇਆ ਅਤੇ ਇਹ ਹੁਣ ਥੋੜ੍ਹੇ ਦਿਨ ਪਹਿਲੇ ਘਰ ਆਇਆ ਅਤੇ ਜਿਹਨਾਂ ਆਣ ਕੇ ਦੱਸਿਆ ਵੀ ਮੇਰਾ ਜਿਹੜੀ ਸੋਨੀਆ ਆਪਣਾ ਕਿੰਨਰ ਆ ਇਹ ਮੈਨੂੰ ਅੰਮ੍ਰਿਤਸਰ ਲੈ ਗਈ ਸੀ ਅਤੇ ਜਿੱਥੇ ਜਾ ਕੇ ਇਹਨੇ ਮੇਰਾ ਗੁਪਤੰਗ ਕਟਾ ਦਿੱਤਾ ਉੱਥੋਂ ਕਟਾਉਣ ਤੋਂ ਬਾਅਦ ਇਹ ਪ੍ਰਵੀਨ ਕਿੰਨਰ ਨੇ ਆਪਣੇ ਦੀਨਾਨਗਰ ਦੇ ਉਹਦੇ ਘਰ ਲੈ ਗਏ ਅਤੇ ਉੱਥੋਂ ਫਿਰ ਉਹ ਲੜਕਾ ਜਿਹੜਾ ਕਿਸੇ ਤਰੀਕੇ ਨਿਕਲ ਕੇ ਆਪਣੇ ਘਰ ਆ ਗਿਆ ਸੀਗਾ ਮਾਨਯੋਗ SSP ਸਾਹਿਬ ਨੂੰ ਦਰਖਾਸਤ ਦੇਣ 'ਤੇ DSP ਸਿਟੀ ਸਾਹਿਬ ਵੱਲੋਂ ਇਨਕੁਆਇਰੀ ਕਰਨ 'ਤੇ ਇਹਨਾਂ ਦੋਵਾਂ ਦੇ ਖਿਲਾਫ਼ ਮੁਕੱਦਮਾ ਦਰਜ ਕੀਤਾ ਗਿਆ ਵਾ ਸੋਨੀਆ ਕਿੰਨਰ ਅਤੇ ਪ੍ਰਵੀਨ ਕਿੰਨਰ ਦੇ ਖਿਲਾਫ਼ ਜਿਹੜੇ ਆਪਣੇ ਘਰਾਂ ਤੋਂ ਫਰਾਰ ਆ ਉਹਨਾਂ ਨੂੰ ਗ੍ਰਿਫਤਾਰ ਕਰਨ ਲਈ ਹਰ ਸੰਭਵ ਕੋਸ਼ਿਸ਼ ਕੀਤੀ ਜਾ ਰਹੀ
ਨਾਮ ਦੀਪਕ ਹੈ। ਮੈਂ ਪ੍ਰੋਗਰਾਮ ਕਰਦਾ ਸੀਗਾ ਜਗਰਾਤਿਆਂ ਦੇ, ਆਈਟਮਾਂ ਕਰਦਾ ਸੀਗਾ। ਤਾਂ ਉੱਥੇ ਨਾ ਪ੍ਰਵੀਨ ਖੁਸਰਾ ਅਤੇ ਸੋਨੀਆ ਖੁਸਰਾ ਆਏ ਸੀਗੇ, ਤਾਂ ਉੱਥੇ ਮੇਰੀ ਇਹਨਾਂ ਨਾਲ ਵਾਕਫੀ ਹੋ ਗਈ, ਅਤੇ ਉਹਨਾਂ ਨਾਲ ਮੇਰੀ ਵਾਕਫੀ ਹੋ ਗਈ ਉੱਥੇ। ਅਤੇ ਮੈਂ ਫਿਰ ਇਹ ਮੈਨੂੰ ਆਪਣੇ ਘਰ ਲੈ ਕੇ ਜਾਂਦੇ ਰਹਿੰਦੇ ਰਹੇ ਕਿ ਕਹਿੰਦੇ ਕਿ ਤੂੰ ਸਾਡੇ ਨਾਲ ਵੀ ਨੱਚਣ ਜਾਇਆ ਕਰ, ਪ੍ਰੋਗਰਾਮ 'ਤੇ ਜਾਇਆ ਕਰ। ਅਤੇ ਫਿਰ ਮੈਂ ਜਾਂਦਾ ਰਿਹਾ ਉਹਨਾਂ ਘਰ, ਅਤੇ ਇਹਨਾਂ ਨੇ ਮੈਨੂੰ ਭਾਂਡੇ ਭੁੰਡੇ ਮੈਂ ਘਰ ਮਾਂਜਦਾ ਰਿਹਾ, ਰੋਟੀ ਬਣਾਉਂਦਾ ਰਿਹਾ, ਠੀਕ ਹੈ ਨਾ। ਅਤੇ ਜਦੋਂ ਇਹਨਾਂ ਕੋਲ ਕੋਈ ਖੁਸਰਾ ਨਹੀਂ ਹੋਣਾ ਅਤੇ ਮੈਨੂੰ ਸੂਟ ਪਵਾ ਕੇ ਲੈ ਕੇ ਜਾਂਦੇ ਰਹੇ ਨਾਲ। ਅਤੇ ਫਿਰ ਬਾਅਦ 'ਚੋਂ ਸੋਨੀਆ ਖੁਸਰੇ ਘਰ ਪ੍ਰਵੀਨ ਖੁਸਰਾ ਆਇਆ ਇੱਕ ਦਿਨ ਪਹਿਲੇ, ਉਹਨੂੰ ਪੈਸੇ ਦੇ ਕੇ ਗਿਆ ਕਿ ਜਾਓ ਸ਼ੋਪਿੰਗ ਕਰ ਆਓ। ਅਤੇ ਮੈਂ ਆਪਾਂ ਸ਼ੋਪਿੰਗ ਕਰਨ ਚਲ ਗਏ ਹਾਂ, ਅਤੇ ਇਹਨਾਂ ਨੇ ਮੈਨੂੰ ਜਾਂਦੇ ਜਾਂਦੇ ਪਤਾ ਨਹੀਂ ਕੋਲਡ ਡਰਿੰਕ 'ਚ ਕੁਛ ਪਿਲਾ ਕੇ ਦਿੱਤਾ ਵਾ, ਅਤੇ ਉਸ ਤੋਂ ਬਾਅਦ ਹੀ ਮੈਨੂੰ ਪਤਾ ਚੱਲਿਆ ਮੇਰੇ ਨਾਲ ਕੀ ਹੋਇਆ ਕੀ ਨਹੀਂ ਹੋਇਆ। ਅਤੇ ਫਿਰ ਜੇ ਮੈਨੂੰ ਲਿੰਕ ਘਟੋ ਗਿਆ, ਅਤੇ ਫਿਰ ਮੈਨੂੰ ਪਤਾ ਚੱਲਿਆ ਹੋਸ਼ ਆਏ ਦੂਸਰੇ ਦਿਨ। ਅਤੇ ਫਿਰ ਉਹਨਾਂ ਕੋਲ ਮੈਨੂੰ ਲੈ ਕੇ ਗਏ ਦੀਨਾਨਗਰ, ਉੱਧਰੋਂ ਲੈ ਕੇ ਦੀਨਾਨਗਰ ਗਏ, ਇਹਨਾਂ ਨੇ ਮੇਰੇ ਸ਼ਗਨ ਬਿਆਨ ਕੀਤੇ, ਨਾਰੀਅਲ ਭੰਨੇ, ਜੋ ਵੀ ਸ਼ਗਨ ਕੀਤੇ ਉਹ ਵੀ ਸ਼ਗਨ ਵੀ ਇਹਨਾਂ ਨੇ ਆਪਣੇ ਕੋਲ ਰੱਖ ਲਏ ਮੇਰੇ। ਅਤੇ ਬਾਅਦ 'ਚ ਫਿਰ ਮੈਨੂੰ ਸੋਨੀਆ ਖੁਸਰਾ ਆਪਣੇ ਡੇਰੇ ਲੈ ਗਿਆ, ਉੱਥੇ ਜਾ ਕੇ ਮੈਨੂੰ ਮਾਰਦੇ ਕੁੱਟਦੇ ਰਹੇ ਆ, ਕੰਮ ਕਾਰ ਕਰਾਉਂਦੇ ਰਹੇ। ਫਿਰ ਜਦੋਂ ਇੱਕ ਦਿਨ ਕੰਮ 'ਤੇ ਗਏ ਨਾ, ਉੱਧਰ ਮੈਂ ਪਿੱਛੋਂ ਦੀ ਭੱਜ ਕੇ ਆ ਗਿਆ। ਹੁਣ ਬਸ ਇਨਸਾਫ ਚਾਹੁੰਦੇ ਆ ਸੋਨੀਆ ਖੁਸਰੇ ਨੇ ਅਤੇ ਪ੍ਰਵੀਨ ਖੁਸਰੇ ਨੇ ਮੇਰੀ ਜ਼ਿੰਦਗੀ ਖਰਾਬ ਕਰਤੀ ਹੈ। ਸਾਲ ਰਹੇ ਹਾਂ, ਪਰ ਸਰ ਮੈਨੂੰ ਇੰਨਾ ਨਹੀਂ ਪਤਾ ਕਿ ਇਹਨਾਂ ਨੇ ਮੈਨੂੰ ਇਹ ਕੰਮ ਕਰਾ ਦੇਣਾ ਵਾ, ਪਰ ਮੇਰੇ ਨਾਲ ਗਲਤ ਹੋਇਆ। ਜੋ ਵੀ ਇਹਨਾਂ ਨੇ ਕੀਤਾ, ਅੰਮ੍ਰਿਤਸਰ ਨੂੰ ਲੈ ਕੇ ਜਾਂਦੇ ਪਏ ਸੀ ਬਸ, ਉਸ ਤੋਂ ਬਾਅਦ ਮੈਨੂੰ ਪਤਾ ਕਿੱਥੇ ਲੈ ਕੇ ਗਏ ਕਿੱਥੇ ਨਹੀਂ ਲੈ ਕੇ ਗਏ ਸੀ। ਹਾਂਜੀ, ਇਹ ਹਰ ਇੱਕ ਨਾਲ ਇੱਦਾਂ ਹੀ ਕਰਦੇ ਆ ਸਰ। ਹਾਂਜੀ, ਹੋਰ ਵੀ ਬਥੇਰੇ ਬਾਬੇ ਆਉਂਦੇ ਉਹਨਾਂ ਦੇ ਘਰ, ਹੋਰ ਵੀ ਆਉਂਦੇ ਜਾਂਦੇ ਸੀਗੇ, ਅਤੇ ਪਰ ਮੈਨੂੰ ਇੰਨਾ ਨਹੀਂ ਪਤਾ ਕਿ ਇਹਨਾਂ ਨੇ ਮੇਰੇ ਨਾਲ ਇਹ ਕੰਮ ਕਰਾ ਦੇਣਾ ਸਰ। ਇਹਨਾਂ ਨੇ ਮੈਨੂੰ ਬਹੁਤ ਧੋਖੇਬਾਜ਼ੀ ਕੀਤੀ ਮੇਰੇ ਨਾਲ। ਜੀ ਕਰਦੇ ਆ, ਕਰਵਾਉਂਦੇ ਆ। ਕਿਸ ਤਰ੍ਹਾਂ ਪਾ ਲਗਾ ਤੁਹਾਨੂੰ ਸਰ? ਇੱਦਾਂ ਹੀ ਬਸ, ਇਹ ਮੈਨੂੰ ਲੈ ਕੇ ਪਹਿਲੇ ਵੀ ਇਹਨਾਂ ਨੇ ਕਿਸੇ ਨਾਲ ਕਰਵਾਇਆ ਹੋਇਆ ਵਾ, ਵਸ਼ੀਕਰਨ ਕਰਨਾ ਜਾਂ ਤੋੜਨਾ, ਪਿਆਰ ਵਿੱਚ ਧੋਖਾ, ਲਵ ਮੈਰਿਜ, ਪਤੀ ਪਤਨੀ ਵਿੱਚ ਅਣਬਣ, ਸੌਤਨ ਦੁਸ਼ਮਣ ਦਾ ਨਾਸ਼, ਧੋਖਾ ਖਾਦੇ ਲੋਕ ਸਾਨੂੰ ਇੱਕ ਵਾਰ ਜ਼ਰੂਰ ਫੋਨ ਕਰਨ। 81-468-13-896